ਧੀਆਂ ਨੂੰ ਬਾਪੂ ਮਿਲਿਆ ਨੀ ਕਈ ਘਰ ਮਾਵਾਂ ਬਿਨ ਸੁਣੇ। ਪੰਜਾਬੀ ਲੋਕ ਸੰਗੀਤ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਘਰੇਲੂ ਸੰਗੀਤ ਵਾਦ ਯੰਤਰਾਂ ਦੀ ਇੱਕ ਲੰਬੀ ਲਿਸਟ ਹੈ ਜਿਹਨੂੰ ਭੰਗੜੇ ਅਤੇ ਗਿੱਧੇ ਦੇ ਵਿੱਚ ਅਸੀਂ ਇਸਤੇਮਾਲ ਕਰਦੇ ਹਾਂ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਹੈ, ਅਸੀਂ ਹਰ ਚੀਜ਼ ਡਿਜੀਟਲਾਈਜ਼ ਹੋ ਕੇ ਯੂਜ਼ ਕਰਦੇ ਹਾਂ। ਪਰ ਕੀ ਅੱਜ ਦੀ ਉਹ ਨੌਜਵਾਨ ਪੀੜ੍ਹੀ ਜਾਣਦੀ ਹੈ ਸਾਡੇ ਉਹ ਲੋਕ ਗੀਤਾਂ ਨੂੰ ਜਾਂ ਸਾਡੇ ਫੋਕ ਇੰਸਟਰੂਮੈਂਟਸ ਨੂੰ? ਪੰਜਾਬੀ ਫੋਕ ਮਿਊਜ਼ਿਕ ਜਿੱਥੇ ਬਹੁਤ ਜ਼ਿਆਦਾ ਰਿਚ ਹੈ, ਉੱਥੇ ਹੀ ਸਾਡੇ ਫੋਕ ਇੰਸਟਰੂਮੈਂਟਸ ਦੀ ਕਿਆ ਹੀ ਗੱਲਬਾਤ ਹੈ। ਸਵਾਉ ਮਿਊਜ਼ਿਕ ਡੇ ਦੇ ਮੌਕੇ ਤੇ ਗੱਲ ਕਰਦੇ ਹਾਂ ਉਹਨਾਂ ਪੰਜਾਬੀ ਮਿਊਜ਼ੀਕਲ ਇੰਸਟਰੂਮੈਂਟਸ ਦੀ, ਜਿਨ੍ਹਾਂ ਦੇ ਬਾਰੇ ਨੌਜਵਾਨ ਪੀੜ੍ਹੀ ਅੱਜ ਬਹੁਤ ਘੱਟ ਜਾਣਦੀ ਹੈ। ਨਾ ਹੀ ਉਹਨਾਂ ਨੂੰ ਇਹ ਵਜਾਉਣੇ ਆਉਂਦੇ ਨੇ, ਨਾ ਇਹਨਾਂ ਦੇ ਬਾਰੇ ਉਹ ਜਾਣਦੇ ਨੇ। ਅਲਗੋਜ਼ੇ ਦੇ ਨਾਲ ਸ਼ੁਰੂਆਤ ਕਰਦੇ ਹਾਂ। ਅਲਗੋਜ਼ੇ ਬਲੂਚੀ, ਸਿੰਧੀ, ਪੰਜਾਬੀ ਅਤੇ ਰਾਜਸਥਾਨ ਲੋਕ ਸੰਗੀਤ ਦਾ ਇੱਕ ਮਹੱਤਵਪੂਰਨ ਸਾਧਨ ਹੈ। ਨਿੰਜਾ ਵਰਗੇ ਮਸ਼ਹੂਰ ਪੰਜਾਬੀ ਕਲਾਕਾਰ ਅਲਗੋਜ਼ੇ ਵਜਾਉਣਾ ਵੀ ਜਾਣਦੇ ਨੇ ਤੇ ਉਹਦੀ ਆਪਣੇ ਗੀਤਾਂ ਦੇ ਵਿੱਚ ਇਹਨਾਂ ਦਾ ਇਸਤੇਮਾਲ ਵੀ ਕਰਦੇ ਨੇ। ਇਸ ਨੂੰ ਲੱਕੜੀ ਦਾ ਬਣਾਇਆ ਜਾਂਦਾ, ਜਿੱਥੇ ਦੋ ਬਾਂਸੁਰੀਆਂ ਨੂੰ ਮਿਲਾ ਕੇ ਬਣਾਇਆ ਜਾਂਦਾ ਹੈ, ਔਰ ਉੱਥੇ ਪੰਜਾਬੀ ਦੇ ਵਿੱਚ ਅਸੀਂ ਇਸ ਨੂੰ ਅਲਗੋਜ਼ੇ ਆਖਦੇ ਹਾਂ। ਪਰ ਬਾਕੀ ਥਾਵਾਂ ਦੇ ਵਿੱਚ ਇਸ ਦੇ ਹੋਰ ਵੀ ਕਈ ਨਾਮ ਨੇ, ਜਿਵੇਂ ਕਿ ਮਟੀਆ, ਜੋੜੀ, ਪਾਵਾ ਜੋੜੀ, ਸਤਾਰਾ, ਨਗੋਜ਼ੇ। ਬੁਗਜੂ, ਬੁਗੜੂ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਸ਼ਾਇਦ ਇਸ ਤੋਂ ਤਾਰਫ ਹੋਵੇ। ਇਹ ਇੱਕ ਰਵਾਇਤੀ ਸੰਗੀਤ ਸਾਧਨ ਹੈ ਜੋ ਪੰਜਾਬ ਦੇ ਖੇਤਾਂ ਦਾ ਵੰਸਿਕ ਸੀ। ਵੱਖ ਵੱਖ ਸੱਭਿਆਚਾਰਕ ਗਤੀਵਿਧੀਆਂ ਜਿਵੇਂ ਕਿ ਲੋਕ ਸੰਗੀਤ ਅਤੇ ਲੋਕ ਭੰਗੜਾ, ਗਿੱਧਾ ਆਦਿ ਵਿੱਚ ਇਸ ਨੂੰ ਵਰਤੋਂ ਕੀਤਾ ਜਾਂਦਾ ਸੀ। ਇਹ ਲੱਕੜ ਦਾ ਬਣਿਆ ਬਹੁਤ ਹੀ ਸਿੰਪਲ ਬਟ ਇੱਕ ਬਹੁਤ ਹੀ ਵਿਲੱਖਣ ਸਾਧਨ ਹੈ। ਸੱਪ ਜਾਂ ਜਿਸ ਨੂੰ ਅਸੀਂ ਆਖ ਦਿੰਦੇ ਛਿੱਕਾ ਵੀ, ਇਹ ਇੱਕ ਮੂਲ ਸੰਗੀਤ ਦਾ ਸਾਧਨ ਹੈ ਜਿਸ ਨੂੰ ਲੱਕੜ ਦੇ ਨਾਲ ਬਣਾਇਆ ਜਾਂਦਾ ਔਰ ਇਸ ਦੇ ਵਿੱਚ ਕਈ ਐਕਸ ਆਕਾਰ ਦੇ ਛੋਟੇ ਛੋਟੇ ਹਿੱਸੇ ਹੁੰਦੇ ਨੇ। ਤੇ ਅੱਜ ਕੱਲ ਦੇ ਕਾਲਜਸ ਦੇ ਵਿੱਚ, ਯੂਥ ਫੈਸਟ ਦੇ ਵਿੱਚ ਅਸੀਂ ਅਕਸਰ ਦੇਖਦੇ ਕਿ ਜਦ ਭੰਗੜੇ ਦੀ ਗੱਲ ਹੁੰਦੀ ਹੈ ਤਾਂ ਇਸ ਦਾ ਯੂਜ ਜ਼ਰੂਰ ਕੀਤਾ ਜਾਂਦਾ ਹੈ। ਸਾਰੰਗੀ ਦੀ ਕਿਆ ਹੀ ਬਾਤ ਹੈ, ਜਦ ਰੰਗਲੇ ਸਰਦਾਰ ਵੀ ਵਜਾਉਂਦੇ ਨੇ ਸਾਰੰਗੀ ਤਾਂ ਮਜ਼ਾ ਹੀ ਆ ਜਾਂਦਾ ਹੈ। ਪੰਜਾਬ, ਰਾਜਸਥਾਨ ਤੇ ਨੇਪਾਲ ਦੇ ਲੋਕ ਸੰਗੀਤ ਦਾ ਹਿੱਸਾ ਹੈ ਸਾਰੰਗੀ। ਮਨੁੱਖੀ ਆਵਾਜ਼ ਦੇ ਨਾਲ ਬਹੁਤ ਜ਼ਿਆਦਾ ਰਿਜ਼ੈਂਬਲੈਂਸ ਹੁੰਦੀ ਹੈ ਸਾਰੰਗੀ ਦੀ, ਜਿਹਦੀ ਸਾਰੰਗੀ ਦੀ ਆਵਾਜ਼ ਕੰਪੇਅਰ ਕੀਤੀ ਜਾਂਦੀ ਹੈ ਇੱਕ ਹਿਊਮਨ ਵੌਇਸ ਨਾਲ। ਲਾਸਟ ਬਟ ਨਾਟ ਦੀ ਲੀਸਟ, ਹੁਣ ਗੱਲ ਕਰਦੇ ਹਾਂ ਉਸ ਕਾਰਡ ਦੀ ਜੋ ਬਣਾਈ ਸੀ ਸਾਡੇ ਘਰ। ਇੱਕ ਲਾਲ ਚੁੰਨੀ ਅਮਲਾ ਜੱਟ ਜੀ ਨੇ, ਤੂੰ ਵੀ ਉਹਨਾਂ ਨੇ ਜਦ ਬਣਾਈ, ਜਿਸ ਤਰੀਕੇ ਦੇ ਨਾਲ ਬਣਾਈ ਔਰ ਜਿਸ ਤਰੀਕੇ ਦੇ ਨਾਲ ਵਜਾਈ, ਅੱਜ ਵੀ ਲੋਕਾਂ ਨੂੰ ਉਸਦੀ ਗੂੰਜ ਸੁਣਾਈ ਦਿੰਦੀ ਹੈ। 1960s, 70s, 80s ਦੇ ਦਸ਼ਕ ਦੇ ਵਿੱਚ ਕਲਾਕਾਰਾਂ ਵੱਲੋਂ ਤੂੰਬੀ ਦਾ ਸਭ ਤੋਂ ਵੱਧ ਇਸਤੇਮਾਲ ਕੀਤਾ ਗਿਆ। ਕੁਲਦੀਪ ਮਾਨਕ ਸਾਹਿਬ ਦੀ ਗੱਲ ਕਰੀਏ, ਮੁਹੰਮਦ ਸਦੀਕ ਜੀ ਦੀ ਗੱਲ ਕਰੀਏ, ਦਿਲਦਾਰ ਸੰਧੂ ਜੀ ਦੀ ਗੱਲ ਕਰੀਏ, ਜਾਂ ਅਸੀਂ ਗੱਲ ਕਰੀਏ ਅਮਰ ਸਿੰਘ ਚਮਕੀਲਾ ਜੀ ਦੀ। ਲਾਲ ਚੁੰਨੀ ਅਮਲਾ ਜੱਟ ਜੀ ਨੇ ਜਦੋਂ ਤੁੰਬੀ ਬਣਾਈ ਸੀ, ਆਪਣੇ ਹੱਥੀ ਬਣਾਈ ਸੀ, ਤਦ ਉਸ ਵੇਲੇ ਉਹਨਾਂ ਨੇ ਤੁੰਬੀ ਬਣਾਉਣੀ ਇੱਕ ਹੋਰ ਇਨਸਾਨ ਨੂੰ ਸਿਖਾਈ ਸੀ ਤੇ ਉਹ ਸੀ ਸਵਰਨ ਯਮਲਾ ਜੱਟ ਜੀ।
ਲਾਲ ਚੰਦ ਜੀ ਤੋਂ ਖੁਦ ਆਪ ਉਹਨਾਂ ਨੇ ਤੁੰਬੀ ਬਣਾਉਣੀ ਸਿੱਖੀ, ਵਜਾਈ ਵੀ, ਤੇ ਅੱਜ ਵੀ ਉਹ ਆਪ ਆਪਣੀ ਤੁੰਬੀ ਬਣਾਉਂਦੇ ਨੇ, ਤਿਆਰ ਕਰਦੇ ਨੇ, ਤੇ ਉਸ ਤੋਂ ਜਿਸ ਤਰੀਕੇ ਦੇ ਨਾਲ ਵਜਾਉਂਦੇ ਨੇ, ਕਿਆ ਹੀ ਬਾਤ ਹੈ। ਜਦੋਂ ਵੀ ਮੈਂ ਬੈਠੇ ਹੁੰਦੇ ਨਾ ਤੇ ਜਾਂ ਕੋਈ ਕੱਦੂ ਕੋਲ ਹੋਣਾ ਤੇ ਉਹਨਾਂ ਨੇ ਵੇਖਣਾ ਤੇ ਇਹਦੀ ਹੁਣ ਸੁਰ ਹੁੰਦੀ ਆ, ਜੇ ਪੇ ਸੁਰੀ ਬੇਤਾਲੀ ਆ ਤੇ ਫੇਰ ਉਹਨੂੰ ਸਟੇਜ ਤੇ ਨੀ ਲੈ ਕੇ ਜਾਈਦਾ। ਕਹਿੰਦੇ ਨੇ ਸਿਆਣੇ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਜ਼ੁਬਾਨੀ, ਤੱਕੇ ਜੋ ਸਹਾਰਾ ਓ ਜੀ ਕੀ ਏ ਜ਼ਿੰਦਗਾਨੀ। ਕਹਿੰਦੇ ਨੇ ਸਿਆਣੇ ਪਿਆਰ ਦੀ ਖਾਤਰ ਦਰ ਦਰ ਫਿਰਦਾ, ਲੋਕੀ ਕਹਿਣ ਅਵਾਰਾ, ਸੌ ਡੂੰਘੇ ਵਿੱਚ ਗੋਤੇ ਖਾਂਦਾ, ਮਿਲੇ ਨਾ ਕੋਈ ਸਹਾਰਾ, ਕੱਚਿਆਂ ਨਾ ਲਾ ਕੇ ਮਿਲਣੀ ਦੁੱਖਾਂ ਦੀ ਨਿਸ਼ਾਨੀ, ਧੱਕੇ ਜੋ ਸਹਾਰਾ ਉਹਦੀ ਕੀ ਏ ਜ਼ਿੰਦਗਾਨੀ। ਕਹਿੰਦੇ ਨੇ ਸਿਆਣੇ। ਸੋ ਅੱਜ ਅਸੀਂ ਗੱਲ ਕੀਤੀ ਸਾਰੰਗੀ, ਬੁਕਚੂ, ਸੱਪ, ਅਲਗੋਜ਼ੇ, ਤੁੰਬੀ। ਅਸੀਂ ਗੱਲ ਤਾਂ ਸਿਰਫ ਇਨ੍ਹਾਂ ਫੋਕ ਇੰਸਟਰੂਮੈਂਟਸ ਹੀ ਕੀਤੀ, ਪਰ ਸਾਡੇ ਪੰਜਾਬ ਦੇ ਫੋਕ ਇੰਸਟਰੂਮੈਂਟਸ ਇੰਨੇ ਹੀ ਨਹੀਂ ਨੇ। ਅੱਜ ਦੀ ਵੀਡੀਓ ਸਿਰਫ ਇਨ੍ਹਾਂ ਬਾਰੇ ਸੀਗੀ। ਅਗਲੀ ਵੀਡੀਓ ਦੇ ਵਿੱਚ ਅਸੀਂ ਬਾਕੀ ਦੇ ਫੋਕ ਇੰਸਟਰੂਮੈਂਟਸ ਦੇ ਬਾਰੇ ਗੱਲ ਕਰਾਂਗੇ, ਜਿਵੇਂ ਕਿ ਢੱਡ, ਢੋਲ, ਕੜਾ, ਇਕਤਾਰਾ ਤੇ ਕਈ ਹੋਰ। ਪਰ ਅੱਜ ਵੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਸਾਨੂੰ ਨੀਚੇ ਲਿਖ ਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇ ਤੁਸੀਂ ਵੀ ਕੋਈ ਇੰਸਟਰੂਮੈਂਟ ਯੂਜ਼ ਕਰਦੇ ਹੋ ਸਾਨੂੰ ਉਸਦੀ ਵੀਡੀਓ ਜ਼ਰੂਰ ਭੇਜਿਓ, ਜਿਸ ਨੂੰ ਅਸੀਂ ਸ਼ਾਇਦ ਫੀਚਰ ਕਰੀਏ PGC ਪੰਜਾਬੀ ਦੇ ਸੋਸ਼ਲ ਮੀਡੀਆ ਤੇ।